ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਅੱਜ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਤੇ ਅੱਜ ਸਾਡੇ ਨਾਲ ਸੁੱਖਾ ਵੀਰ ਜੀ ਨੇ ਕੁਛ ਕਹਿਣਾ ਚਾਹੋਗੇ ਓਏ ਰੁਕ ਤਾ ਜਾ ਕੁਛ ਕਹਿਣਾ ਚਾਹੋਗੇ ਆ ਅੱਜ ਇਹਦਾ ਬਰਥਡੇ ਆ ਜਿਹੜਾ ਪਿੱਛੇ ਖੜਾ ਘਮਾਈ ਗਿਆ ਮੇਰਾ ਆ ਮੁੰਡੇ ਦਾ ਬਰਥਡੇ ਆ ਉਹ ਦਿਖਾ ਦੇ ਮੂੰਹ ਤਾਂ ਦਿਖਾ ਦੇ ਆ ਜਿਹੜਾ ਦੇਖਣੇ ਆ ਜਿਹੜਾ ਤੁਸੀਂ ਬਲੌਗ 'ਚ ਪਹਿਲਾਂ ਵੀ ਦੇਖਦੇ ਹੋਵੋਗੇ ਤੇ ਬਾਕੀ ਆ ਸਾਰੇ ਬਾਈ ਆਪਣੇ ਫਰੈਂਡ ਜਿਨ੍ਹਾਂ ਨੇ ਜੁਆਇਨ ਕੀਤਾ ਗਾ ਤੇ ਬਾਕੀ ਹੁਣ ਆਪਾਂ ਕੇਕ ਕੱਟ ਕਰਾਂਗੇ ਹੈ ਨਾ ਉਦੋਂ ਬਾਅਦ ਕੀ ਕਰਾਂਗੇ ਲਵੇੜਾਂਗੇ ਕਿਵੇਂ ਹੋ बर्गर तो खादा नहीं था खा लिया ठीक है चलो हम आपां केक कटन लग रहे हैं चलो आया केक कटिए बर्थडे केक एक दूजे नहीं भरी जाते फड़ी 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 तो मित्रों पिछे तुम देख के आए हो ना असं कि गाह पाया मोटर से हम अस चलते हैं अपने ट्रैक्टर के हुड लगा गेट गुट खोल लिए बाकी हम आप चलेंगे कुप परना ले लिए मूँह नहीं पता ही काले हो जाएंगे लो जी फनी भीरे माड़ा जा थले तार ली हौली हौली हाथ पाला हुण आपां चले आ कोप्पा तुहानूं मैं दस ही दिता ते हुण तुहानूं आपां उत्थे पहुंच के मिलदे आ रस्ते दा की दिखाउणा गा हुड लवावे हुड लवानी हॉलैंड वाली नवी लवानी है सारा कुछ ही आ पत्तियां आप खोल देनियां ने नवी रख लेंगे वह तो बाकी चलो फिर मिलते हैं उत्थे पहुँच के तो हाँ जी कि वीडियो च अगर वधन तो पहला मैं तुम्हें दसन जाऊँगा उही टाइम चलता पेगा जी आप बहुत टाइम तो वेट सी IPL 2022 साढ़े दिलों के साढ़े सिर से बहुत ही वधिया तरीके छाई पई आ तो तुम भी सानू ज्वाइन करके साड़ी विनिंग फैमिली का हिस्सा बन सकते हो इस मई सब तो हॉटेस्ट मैच होने जा रहे हैं तो तुहानू पता लग जाना गा भी कि टीम सारे नाल फस्ट नंबर पर आऊगी तो तुम भी अपनी प्रडिक्शन कर सकते हो तो वन एक्स बैट पर मेरे दोस्तों ने तो जो ट्रस्टेड बुकर्स ने उन्होंने यकीन दिलाया गा तुम ऑनेस्ट मनी जित सकते होंगे ये एक ऐसा ऐप आ जिस तुम गेम से बैट लवा सकते हो तुम आपके मैच के रिजल्ट देख सकते हो तो तुम होर गेम खेल सकते हो तो वड्डी वड्डी विनिंग अमाउंट जित सकते होंगे जेडे मेरे सबसक्राइबर ने उन्होंने एक यह फायदा होने वाला गा भी जे तुम फस्ट डिपोजिट कराने तो थोड़ा 26,000 रुपए का फायदा होने वाला गा तो मैं तो इस चीज़ की आदत पै चुकी आ तो तुम भी इस चीज़ में ट्राई कर सकते होगे तो तुम इतने ना अपनी फेवरेट टीम को सपोर्ट करने लिए बैट कर सकते हो तो जोड़ा लिंक आ ना डिस्क्रिप्शन भी दिता गा तो कमेंट बॉक्स भी दिता होगा जाके जरूर एक बार चैकआउट करो प्रोमो कोड यूज़ करना ना भुल्यो जे तुम ट्रू लवर हो क्रिकेट के तो जाके आपका लक अजमाओ तो खेडो जाके वन एक्स बैट पर मुंडे अभी पहुँच गए थे देख सकते हो ट्रैक्टर आप लाता तो हम थोड़ा आप हुड दिखाने अपनी हुड पेंट हो रही है रोड भी इधरों देख के क्रॉस करना पैंता गा रूट्स देखो तुम सारे किमें चम करा ना ट्रैक्टर तो हुड तो बाद भी बहुत वधिया लगेगा बस करके आप रोड क्रॉस हौली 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 देखो तुम आ पत्तियां भी पेंट हो गई अपन तो आ फ्रेम पेंट हो गया आ हुड पेंट होने लगी आ करो चेक आही आ देखो जी हुड बाई हुणी रंग कर लगे सी ओ नहीं आपां चाहिए वो थोड़े टक जेने गए है ना आपां नूं कुछ होर चाहिए सी वो हुण मैं कहती तो उन्होंने पेंट हो जूगा उन्ना चिर आपां खा पी के आना कुछ तो चलते हैं डैडी के नाल हम अपनी हुड बस रेडी हो रही है उधर पई हैगी तो कि टाइम ला दोगे जी दो घंटे लग जाएंगे अच्छे तोर दोगे मैं अच्छे तोर दोगे अच्छे तोर तो बाकी जाने की उधर रेडी हो रही है पत्तियां आप चेंज कर डिक आप नवी पत्तियां लाने जी वो चेंज करनी क्योंकि वो कट पाए हुए साढ़े डाउन सीलिंग करके हाँ तो चेंज करनी है जेडे बंद हुड देनी है असं देनिया ने पत्तियां देखो तुम लुक चेंज होने वाली हैगी हुड लग जानी हैगी तो बाकी कम आप जो डाउन सीलिंग का होगा वह फिर करावे इधर आ गया सीगा आ एक नाली शॉप आ गई प्लेटा प्लूटा वाली इतों हम आह प्लेट बनवा लगे बंपर से लवाने लिए
ਤੇ ਬਾਈ ਕਹਿੰਦਾ ਕੱਲ ਤੱਕ ਬਣ ਕੇ ਤਿਆਰ ਹੋ ਜੂਗੀ ਤੇ ਪ੍ਰਾਈਜ਼ ਬਾਈ ਇਹਦਾ 2500 ਪ੍ਰਾਈਜ਼ ਇਹਦਾ 2500 ਹੈਗਾ ਜੇ ਜਿਹੜੀ ਬੰਪਰ ਤੇ ਆਪਾਂ ਲਾਉਣੇ ਆ ਇਹਦੀ ਆਪਣੀ ਲੈਂਥ ਬ੍ਰੈਥ ਦਿਖਾਇਓ ਜੀ ਮਾੜੀ ਉਹਦੀ ਤੇ ਸਾਰੀ ਪਲੇਟ ਦੀ ਲੈਂਥ ਆ ਗਈ 34x7.8 ਤੇ ਬਾਕੀ ਹੈ ਨਾ ਹੁਣ ਆਪਾਂ ਬਣਵਾ ਰਹੇ ਸੀਗਾ ਬਾਈ ਤੋਂ ਪਲੇਟ ਨੇ ਤਾਂ ਬਾਈ ਨੰਬਰ ਦੇ ਦਈਏ ਤੁਹਾਡਾ ਤੇ ਨੰਬਰ ਦੇ ਦਿੰਦੇ ਆਪਾਂ ਤੁਹਾਨੂੰ ਬਾਹਰ ਮੈਂ ਤੁਹਾਨੂੰ ਬੋਰਡ ਦਿਖਾ ਦਿੰਦਾ ਗਾ ਦੇਖੋ ਇੱਥੋਂ ਲਵਾ ਲਿਓ ਜਿਹਨੇ ਲਵਾਉਣੀ ਹੋਊਗੀ ਠੀਕ ਆ ਜੀ 3511 ਪਿੱਛੇ ਆਹ 3511 ਨੰਬਰ ਬਾਈ ਕਿੱਥੋਂ ਲਿਆ ਤੁਸੀਂ ਬਹੁਤ ਪੁਰਾਣਾ ਹੈਗਾ ਤੇ ਜਾਣੀ ਕਿ ਵਧੀਆ ਲੱਗਿਆ 3511 ਆਹ ਇੱਧਰ ਮਣਕੂ ਬਾਈ ਦਾ ਨੰਬਰ 6911 6911 3511 ਅਤੇ ਬਾਕੀ ਆ ਪਲੇਟ ਤਿਆਰ ਹੁੰਦੀ ਆ ਕੱਲ੍ਹ ਨੂੰ ਮਿਲ ਜੂਗੀ ਆਪਾਂ ਨੂੰ ਕਿੰਨੇ ਕੁ ਵਜੇ ਤੱਕ ਜੀ ਓਕੇ ਅਤੇ ਆਪਾਂ ਇਹ ਬੰਪਰ ਤਾਂ 3M ਨਾਲ ਫਿੱਟ ਹੋ ਜੂਗੀ ਜਾਣੀ ਕਿ ਉੱਤਰਦੀ ਤਾਂ ਨਹੀਂ ਚਾਹੇ ਟਰੈਕਟਰ ਉੱਠ ਕੇ ਡਿੱਗੇ ਜਿਵੇਂ ਮਰਜ਼ੀ ਬੰਪਰ ਬਸ ਠੀਕ ਆ ਫਿਰ ਕਿਉਂਕਿ ਸਾਡੇ ਕੰਮ ਥੋੜ੍ਹੇ ਪੁੱਠੇ ਸਿੱਧੀ ਹੁੰਦੇ ਹੈਗੇ ਕੱਲ੍ਹ ਨੂੰ ਤੁਹਾਨੂੰ ਦੇਖਣ ਨੂੰ ਮਿਲੂਗੇ ਅਗਲੇ ਵਲੋਗ ਦੇ ਵਿੱਚ ਬਾਕੀ ਹੁਣ ਆਪਾਂ ਹੁੱਡ ਲਵਾਉਣ ਲੱਗੇ ਸੀ ਹੁੱਡ ਨੂੰ ਪੇਂਟ ਹੋ ਰਿਹਾ ਪੇਂਟ ਨੂੰ ਟਾਈਮ ਲੱਗ ਜਾਂਦਾ ਯਾਰ ਆਪਣਾ ਕੰਮ ਚੱਲੀ ਜਾਂਦਾ ਗਾ ਉਹ ਪੱਤੀਆਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ ਉਹ ਗਲੀਆਂ ਨਵੀਆਂ ਕੱਟੀਆਂ ਨੇਗੀਆਂ ਆਹ ਦੇਖੋ ਤੁਸੀਂ ਇਹ 'ਚ ਨਵੀਆਂ ਗਲੀਆਂ ਕੱਢੀਆਂ ਨੇ ਥੋੜ੍ਹੇ ਜਿਹਾ ਲੋਟ ਨਹੀਂ ਆਉਂਦਾ ਸੀਗਾ ਅਤੇ ਜਿਵੇਂ ਆਪਣੀ ਪਹਿਲਾਂ ਵਾਲੀ ਪੱਤੀਆਂ ਸੀ ਉਹ 'ਚ ਵੀ ਨਵੀਆਂ ਕੱਢੀਆਂ ਹੋਈਆਂ ਸੀਗੀਆਂ ਅਤੇ ਬਾਕੀ ਆਹ ਫਿੱਟ ਹੋ ਰਿਹਾ ਸਾਰਾ ਜਗਾੜੇ ਉਹ ਜੀ ਹੁਣ ਸਕੰਜਾ ਜਿਹਾ ਕਸਣ ਲੱਗੇ ਹੋਏ ਆ ਬਾਈ ਅਤੇ ਇਸ ਤੋਂ ਬਾਅਦ ਆਪਣੀ ਹੁੱਡ ਉੱਧਰ ਪੇਂਟ ਹੋ ਰਹੀ ਆ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਗ੍ਰੀਨ ਪੇਂਟ ਹੋ ਰਿਹਾ ਅਤੇ ਉਹ ਕੱਸ ਕੇ ਅਤੇ ਆਪਣਾ ਰੈਡੀ ਹੋ ਜਾਣਾ ਦੇਖੋ ਤੁਸੀਂ ਪਹਿਲਾਂ ਗਲਤ ਕੱਸਿਆ ਗਿਆ ਸੀਗਾ ਹੁਣ ਸਹੀ ਕੱਸਿਆ ਗਾ ਇਹ ਜਾਣੀ ਕਿ ਆਹ ਹੁੰਦਾ ਗਾ ਵੀ ਇਹ 'ਚ ਪੱਖਾ ਲੱਗਦਾ ਹੁੰਦਾ ਗਾ ਪੱਖਾ ਲਾਉਣ ਲਈ ਹੁੰਦਾ ਗਾ ਇਹ ਜੂ ਅਤੇ ਆਪਾਂ ਪੱਖਾ ਨਹੀਂ ਲਾਉਣਾ ਨੇ ਇਸ ਕਰਕੇ ਸਿੰਗਲ ਪੈਪ ਵਾਲੀ ਲੱਗੀ ਹੈਗੀ ਇਹ ਵਿਚਾਲੇ ਜਾਣੀ ਕਿ ਸਿੰਗਲ ਪੈਪ ਆ ਅਤੇ ਇਸ ਕਰਕੇ ਆਹ ਲੱਗੂਗੀ ਹੁਣ ਅਤੇ ਬਾਕੀ ਇਹਦੇ ਉੱਤੇ ਹੁੱਡ ਧਾਰ ਨਹੀਂ ਰਹੇਗੀ ਹੁੱਡ ਧਾਰ ਕੇ ਬਸ ਫਿਰ ਆਪਾਂ ਚੱਲਦੇ ਹਾਂ ਅਤੇ ਬਾਕੀ ਅਤੇ ਉਹਨੂੰ ਤਾਂ ਇਹ ਟਾਈਮ ਲੱਗੂ ਪਹਿਣ ਨੂੰ ਅਤੇ ਇੱਧਰ ਮੈਂ ਤੁਹਾਨੂੰ ਦਿਖਾਉਣਾ ਗਾ ਅੰਦਰ ਹੈ ਨਾ ਸਾਰੀਆਂ ਚੀਜ਼ਾਂ ਪਈਆਂ ਨੇਗੀਆਂ ਫੜ ਜਾਓ ਗਾਣੇ ਚੱਲਦੇ ਆ ਇੱਧਰ ਤੁਸੀਂ ਅੰਦਰ ਦੇਖ ਸਕਦੇ ਹੋ ਹੈ ਨਾ ਆਹ ਹੁੱਡ ਪਈਆਂ ਨੇਗੀਆਂ ਖਾਸੀਆਂ ਪਈਆਂ ਨੇ ਇੱਥੋਂ ਤੁਸੀਂ ਜੇ ਲਵਾਉਣੀ ਹੋਵੇ ਤਾਂ ਲਵਾ ਸਕਦੇ ਹੋ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਵੀ ਪਾ ਦੂੰਗਾ ਅਤੇ ਉੱਥੇ ਬੋਰਡ ਦਿਖਾ ਦੂੰਗਾ ਤੁਹਾਨੂੰ ਅਤੇ ਆਹ ਦੇਖੋ ਤੁਸੀਂ ਮਗਰਾੜ ਵਗੈਰਾ ਸਾਰਾ ਕੁਛ ਹੀ ਪਿਆ ਆਹ ਡਾਊਨ ਸੀਲਿੰਗ ਦੀਆਂ ਚੀਜ਼ਾਂ ਤਿਆਰ ਹੋਈਆਂ ਨੇ ਇਹ ਕੋਈ ਡਾਊਨ ਸੀਲਿੰਗ ਬਣਾਉਣੀ ਹੋਊਗੀ ਆਹ ਵੀ ਪੈਕ ਅਤੇ ਆਹ ਪਈ ਆ ਜਿਹੜੀ ਹੁੱਡ ਤਿਆਰ ਹੋ ਰਹੀ ਹੈ ਡਾਊਨ ਸੀਲਿੰਗ ਇੱਦਾਂ ਹੁੰਦੀ ਹੈ ਜੀ ਅਤੇ ਬਾਕੀ ਇੱਧਰ ਤੁਹਾਨੂੰ ਮੈਂ ਹੋਰ ਵੀ ਦਿਖਾਉਣਾਗਾ ਬੰਪਰ ਦੇਖੋ ਤੁਸੀਂ ਜਿਹੜਾ ਬੰਪਰ ਬਣਵਾਉਣਾ ਤਾਂ ਬਣਵਾ ਸਕਦੇ ਹੋ ਦੇਖੋ ਜਿੰਨਾ ਮੋਟਾ ਹੋਇਆ ਉਨਾ ਮੋਟਾ ਬਣਵਾ ਲਓ ਆਹ ਦੇਖ ਲਓ ਆਹ ਵੀ 1 ਇੰਚੀ ਦਾ 1 ਇੰਚੀ ਆਹ ਵੀ 1 ਇੰਚੀ ਦੀ ਪਲੇਟ ਆ ਅਤੇ 1/2 ਇੰਚੀ ਆਹ ਇਹ ਤਾਂ ਖਾਸਾ ਕੁਛ ਲੱਗਿਆ ਇੱਥੇ ਮਤਲਬ ਰੂਟਸ ਲੱਗਣੇ ਹੋਣਗੇ ਆਹ ਹੁੱਕ ਆ ਸਪੈਸ਼ਲ ਪਲੇਟ ਬਣਾ ਕੇ ਇੱਦਾਂ ਲਾਈ ਹੋਈ ਹੈ ਨਾ ਦੇਖੋ ਪੁਰਾਣੀਆਂ ਵੀ ਪਈਆਂ ਨੇ ਜੇ ਕਿਸੇ ਨੇ ਪੁਰਾਣੀ ਲੈਣੀ ਹੋਵੇ ਦੇਖੋ ਆਹ ਯੂ ਪਈਆਂ ਨੇਗੀਆਂ ਆਹ ਨਵੀਂ ਪਈ ਆ ਜਮੀਂ ਅਤੇ ਆਹ ਫਰੇਮ ਤਿਆਰ ਹੁੰਦੇ ਆ ਫਿਰ ਪੇਂਟ ਹੋਣਗੇ ਜੇ ਕੋਈ ਵੀ ਚੀਜ਼ ਪੁੱਛਣੀ ਹੋਈ ਤਾਂ ਆਹ ਵਾਲੇ ਨੰਬਰ 'ਤੇ ਕੰਟੈਕਟ ਕਰ ਲਿਓ ਇੱਧਰਲੇ 'ਤੇ 611 ਵਾਲੇ ਨੰਬਰ 'ਤੇ ਅਤੇ ਬਾਈ ਨੂੰ ਪੁੱਛ ਲਿਓ ਜਿਹੜਾ ਕੋਈ ਪੁੱਛਣਾ ਹੋਊਗਾ ਜਾਂ ਮਤਲਬ ਛੱਤੀ ਛੁੱਤੀ ਲਵਾਉਣੀ ਹੋ ਜੇ ਆਹ ਦੇਖੋ 611 ਵਾਲਾ ਨੰਬਰ ਆ ਅਤੇ ਨੋਟ ਕਰ ਲਿਓ ਮਣਕੂ ਨੀਅਰ ਕੁੱਪ ਕਲਾਂ ਅਤੇ ਦੇਖ ਸਕਦਾ ਤੁਸੀਂ ਆਹ ਸ਼ੋਪ ਆ ਗਈ ਆਹ ਵੱਡੇ ਰੋਡ 'ਤੇ ਹੀ ਆ ਇਹ ਰੋਡ ਜਾਂਦਾ ਗਾ ਅਮਰੇ ਕੋਲੇ ਤੋਂ ਲੁਧਿਆਣੇ ਨੂੰ ਅਤੇ ਬਾਕੀ ਆਹ ਹੋ ਗਿਆ ਡਨ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਸਾਰੇ ਜਾਣੀ ਕਿ ਬੰਪਰ ਵਗੈਰਾ ਪਏ ਆ ਇੱਧਰ ਰੈਡੀ ਹੁੰਦੇ ਆ ਪੇਂਟ ਹੁੰਦੇ ਆ ਦੇਖੋ ਤੁਸੀਂ ਪੇਂਟ ਹੋ ਗਈ ਆਪਣੀ ਹੁੱਡ ਦੇਖੋ ਉਹ ਚੈੱਕ ਇਹ ਪੇਂਟ ਹਜੇ ਆਪਾਂ ਨੋਰਮਲ ਕਰਾਇਆ ਕਿਉਂਕਿ ਜਦੋਂ ਆਪਾਂ ਡਾਊਨ ਸੀਲਿੰਗ ਕਰਾਵਾਂਗੇ ਨਾ ਉਦੋਂ ਬਾਅਦ ਇਹਨੂੰ ਆਪਾਂ 2K ਪੇਂਟ ਕਰਾਵਾਂਗੇ 2K ਬਾਅਦ 'ਚੋਂ ਤਾਂ ਕਰਾਵਾਂਗੇ ਕਿਉਂਕਿ ਹੁਣ ਜਦੋਂ ਡਾਊਨ ਸੀਲਿੰਗ ਕਰਨੀ ਆ ਤਾਂ ਉਹਨਾਂ ਨੇ ਹੁੱਡ ਕਦੇ ਛੱਟ ਲਈ ਕਦੇ ਚੱਕ ਲਈ ਤਾਂ ਖਿੱਚ ਖਿਚਾਈ ਕੁਛ ਹੋਈ ਕਦੇ ਐਂ ਨੂੰ ਕਰ ਲਈ ਕਦੇ ਐਂ ਨੂੰ ਕਰ ਲਈ ਉਹਦੇ ਨਾਲ ਯਾਰ ਮਤਲਬ ਪੇਂਟ ਖਰਾਬ ਹੋ ਜਾਂਦਾ ਤਾਂ ਕਰਕੇ ਥੱਲੇ ਅੰਦਰੋਂ ਆਪਾਂ ਬਲੈਕ ਕਰਾਈ ਹੈਗੀ ਅਤੇ ਬਾਕੀ ਇਹ ਹੋ ਜੂਗੀ ਫਿਰ ਆਪਾਂ ਡਾਊਨ ਸੀਲਿੰਗ ਕਰਾਂਗੇ ਸਾਰਾ ਕੁਛ ਰੈਡੀ ਹੋ ਜੂ ਬਾਕੀ ਆਪਣਾ ਚਾਹੁੰਦੀ ਰੋਹ ਖੜਾ ਇੱਧਰ ਦੇਖ ਲਓ ਤੁਸੀਂ ਸਮਾਨ ਦੇਖੋ ਇੱਧਰ ਬਹੁਤ ਸਮਾਨ ਪਿਆ ਤੁਸੀਂ ਕਰੋ ਚੈੱਕ ਅਤੇ ਜੇ ਕਿਸੇ ਨੇ ਸ਼ੋਅ ਬਦਲਾਉਣੀ ਹੋਵੇ ਸੀਜ਼ਨ ਦੇ ਟਾਈਮ 'ਚ ਤਾਂ ਉਹ ਵੀ ਪਈਆਂ ਨੇ ਵੈਸੇ ਸੀਜ਼ਨ ਨਹੀਂ ਗਿਆ ਆਹ ਦੇਖੋ ਤੁਸੀਂ ਸਕੰਜੇ ਵਗੈਰਾ ਅਨਲਿਮਿਟਡ ਸਟਾਕ ਹੈਗਾ ਜਦੋਂ ਮਰਜ਼ੀ ਆਓ ਫਿੱਟ ਕਰਾ ਕੇ ਲੈ ਜਾਓ ਛਤਰੀਆਂ ਬਹੁਤ ਪਈਆਂ ਨੇ ਉੱਧਰ ਵੀ ਪਈਆਂ ਨੇ ਬਾਈ ਦੀ ਨਵੀਂ ਦੁਕਾਨ 'ਚ ਅਤੇ ਉਹ ਹਜੇ ਜਾਣੀ ਕਿ ਉੱਧਰ ਚਾਲੂ ਨਹੀਂ ਕਰਿਆ ਕੰਮ ਅਤੇ ਬਾਕੀ ਕਰੋ ਚੈੱਕ ਅਤੇ ਬਾਈ ਆਪਣੇ ਕੋਲ ਸਾਰਾ ਕੁਛ ਹੀ ਅਵੇਲੇਬਲ ਹੈਗਾ ਜਾਣੀ ਕਿ ਜਿਹੜਾ ਮਰਜ਼ੀ ਮਾਡਲ ਛਤਰੀ ਦਾ ਆਹ ਬਾਈ ਜਾਣੀ ਕਿ ਕੰਮ ਕਰਦੇ ਆ ਬਾਈ ਉਰੇ ਅਤੇ ਹੈ ਨਾ ਇਹਨਾਂ ਤੋਂ ਆਪਾਂ ਪੁੱਛਦੇ ਹਾਂਗੇ ਇਹ ਪੇਂਟ ਆਪਾਂ ਕਿਹੜਾ ਨੋਰਮਲ ਹੀ ਮਾਰਿਆ ਨਾ ਇਹ ਪੇਂਟ ਨੋਰਮਲ ਆ ਕਿਹੜਾ SD ਪੇਂਟ ਆ SD ਪੇਂਟ ਹੈਗਾ 2K ਆਪਾਂ ਤਾਂ ਨਹੀਂ ਮਰਵਾਇਆ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਰੀਜ਼ਨ ਕਿਉਂ ਅਤੇ ਜੇ ਆਪਾਂ ਯੂ ਵੱਡੀ ਤਿਆਰ ਕਰਵਾਉਣੀ ਹੋਵੇ ਤਾਂ ਮਤਲਬ ਬਿਨਾਂ ਉਹਦੇ ਤੋਂ ਬਿਨਾਂ ਕਟਿੰਗ ਤੋਂ ਹੋ ਜੂਗੀ ਤਿਆਰ ਅਤੇ ਜਿਹੜੀ ਕਟਿੰਗ ਕਰਕੇ ਵਿੱਚ ਇੱਕ ਹੋਰ ਪੈਪ ਪਾ ਕੇ ਉਹ ਯਾਰ ਗੱਲ ਜੀ ਨਹੀਂ ਬਣਦੀ ਹੈਗੀ ਜਿਹੜੀ ਪੂਰੀ ਯੂ ਪ੍ਰੋਪਰ ਤਿਆਰ ਹੋਊਗੀ ਉਹ ਗੱਲ ਹਾਂ ਉਹ ਵਧੀਆ ਤਿਆਰ ਹੋ ਜੂਗੀ ਨਾਲੇ ਵਿੱਚ ਦਿਸੂਗਾ ਨਹੀਂ ਕੋਈ ਕੱਟ ਪਿਆ ਹੋਇਆ ਹੈ ਨਾ ਅਤੇ ਬਾਕੀ ਇੱਧਰ ਦੇਖ ਲਓ ਤੁਸੀਂ
ਮੈਂ ਪਹਿਲਾਂ ਦੱਸ ਕੇ ਹਟਿਆਗਾ ਵੀ ਹਨਾ ਸਾਰਾ ਸਮਾਨ ਪਿਆਗਾ ਜਦੋਂ ਮਰਜ਼ੀ ਆ ਕੇ ਲਵਾ ਲਓ ਹਨਾ ਤੇ ਨਾਲ ਦੀ ਪੇਂਟ ਕਰਕੇ ਤਿਆਰ ਕਰਕੇ ਦੇ ਹਨਾ 2 ਘੰਟੇ ਲੱਗਦੇ ਆ ਬਸ ਆ ਕੇ ਲਵਾ ਕੇ ਲੈ ਜਾਓ ਤੇ ਪ੍ਰਾਈਜ਼ ਇਹਦਾ 8000 ਆ ਬਿਨਾਂ ਯੂ ਤੋਂ ਯੂ ਆਪਣੀ ਜੇ ਲਵਾਉਣੀ ਆ ਤਾਂ ਥੋੜ੍ਹਾ ਜਿਹਾ ਪ੍ਰਾਈਜ਼ ਵੱਧ ਜਾਂਦਾ ਗਾ ਯੂ ਦਾ ਪ੍ਰਾਈਜ਼ ਕਿੰਨਾ ਹੁੰਦਾ ਗਾ 4500 ਦੀ ਇਕੱਲੀ ਯੂ ਹੁੰਦੀ ਆ ਜੇ ਨਾਲ ਲਵਾਉਣੀ ਆ ਤੇ ਤੁਸੀਂ ਦੇਖ ਲਿਓ ਟੋਟਲ ਖਰਚਾ ਕਿੰਨਾ ਹੋਇਆ ਕਹਿੰਦੇ ਸੀ ਵੀਰੇ ਠੀਕ ਆ ਜੋ ਨਾਲ ਲਵਾਉਣੀ ਆ ਮਤਲਬ 1000 ਰੁਪਏ ਦੀ ਬਾਰ ਲਾਈਟ ਪੱਖਾ ਲੱਲਾ ਬੱਬਾ ਉਹ ਸਾਰਾ ਲੱਗ ਜਾਂਦਾ ਗਾ ਤੇ ਉਹ ਫਿਰ 12-13000 ਦੇ ਵਿੱਚ ਜਾਣੀ ਕਿ ਸਾਰਾ ਕੁਝ ਲੱਗ ਜਾਂਦਾ ਨਾ ਜੀ 12-13000 ਦੇ ਵਿੱਚ ਸਾਰਾ ਕੁਝ ਲਾ ਕੇ ਦੇ ਦਿੰਦੇ ਆ ਆ ਜਾਂਦੀ ਆ ਆਪਣੀ ਹੁੱਡ ਹੁਣ ਚੱਕੀ ਜਾਂਦੇ ਆ ਪ੍ਰਧਾਨ ਨਾ ਬਾਈ ਹੁਣਾਂ ਨੇ ਆਹ ਪੇਂਟ ਕਰ ਦੇਣੀ ਸੀਗੀ ਇਹਦੇ 'ਚ ਨਾ ਥੋੜ੍ਹਾ ਜਿਹਾ ਟੱਕ ਜਿਹਾ ਗਾ ਇੱਦਾਂ ਜਿੰਨਾ ਇਹ ਨਾ ਮੈਨੂੰ ਠੀਕ ਨਹੀਂ ਲੱਗੀ ਕਿਉਂਕਿ ਮਤਲਬ ਇਹ ਟੱਕ ਜਿਹਾ ਗਾ ਜਿਹੜਾ ਹਨਾ ਇਹ ਟੱਕ ਦੇ ਨਾਲ ਡਾਊਨ ਸੀਲਿੰਗ ਦਾ ਥੋੜ੍ਹਾ ਜਿਹਾ ਫਰਕ ਪੈਂਦਾ ਸੀਗਾ ਅਤੇ ਉਹਦੇ 'ਚ ਡਾਊਨ ਸੀਲਿੰਗ ਪੂਰੀ ਸਹੀ ਹੋ ਜਾਣੀ ਆ ਤਾਂ ਕਰਕੇ ਮੈਂ ਉਹ ਲਵਾਈ ਆ ਯਾਰ ਆਹ ਚੀਜ਼ ਮਤਲਬ ਰੋਡ ਕਰੋਸ ਕਰਨਾ ਪੈਂਦਾ ਗਾ ਵਾਰ ਵਾਰ ਅਤੇ ਹੁਣ ਮੈਂ ਰੋਡ ਕਰੋਸ ਕਰਨ ਲੱਗਿਆ ਗਾ ਲਓ ਜੀ ਲੰਘੇ ਆਪਾਂ ਟ੍ਰੈਫਿਕ ਬਹੁਤ ਚੱਲਦੀ ਹੈਗੀ ਉਰੇ ਦੇਖ ਕੇ ਕਰੋਸ ਕਰਨਾ ਪੈਂਦਾ ਅਤੇ ਇੱਧਰੋਂ ਵੀ ਹੁਣ ਆਪਾਂ ਲਓ ਜੀ ਲੰਘੇ ਹੁਣ ਉਹ ਡਕਾਸ ਨੂੰ ਉਹ ਉੱਧਰ ਰੱਖਣ ਲੱਗ ਗਏ ਹੁਣ ਹੁਡ ਪਹਿਲਾਂ ਮੈਂ ਵੀ ਡਿੱਗ ਕੇ ਹਟਿਆ ਪੱਤੀ ਤੋਂ ਅਤੇ ਉਹ ਬਾਈ ਡਿੱਗ ਪੈਣਾ ਸੀਗਾ ਪੱਤੀ ਕਰਕੇ ਉਹਦੇ ਕਰਕੇ ਮੈਂ ਵੀ ਪਹਿਲਾਂ ਡਿੱਗ ਪੈਣਾ ਜੀ ਲਓ ਜੀ ਘਰੋਂ ਲੁੱਕ ਚੈੱਕ ਬਸ ਰੱਖੀ ਗਈ ਰੱਖ ਦਿਓ ਰੱਖ ਦਿਓ ਰੱਖ ਦਿਓ ਰੱਖ ਦਿਓ ਮੇਰੇ ਵੀਰਿਓ ਲਓ ਵੀ ਮੇਰੇ ਵੀਰਿਓ ਚੱਕੋ ਫਿਟਿੰਗ ਹੋ ਰਹੀ ਹੈ ਨਟ ਨੁਟ ਕੱਸ ਰਹੇ ਹੈਗੇ ਅਤੇ ਬਾਕੀ ਨਟ ਕੱਸ ਕੇ ਫਿਰ ਆਪਾਂ ਚੱਲਦੇ ਹਾਂ ਘਰੇ ਘਰੇ ਜਾ ਕੇ ਆਪਾਂ ਇਹਦੇ ਉੱਤੇ ਨਾ ਉਹ ਫਿੱਟ ਕਰਾਂਗੇ ਆਪਣੇ ਮਾਊਸ ਲਾਈਟਾਂ ਦੇਖਿਓ ਫਿਰ ਤੁਸੀਂ ਥੋੜ੍ਹੀ ਡਾਊਨ ਕਰਾ ਲੈਂਦੇ ਹਾਂ ਮਾੜੀ ਉੱਚੀ ਹੋ ਗਈ ਆ ਵੀਰੇ ਕਰਦੀ ਥੋੜ੍ਹੀ ਜਿਹੀ ਡਾਊਨ ਕਰਦੀ ਹਾਂ ਆਪਣੀ ਹੁੱਡ ਡਨ ਹੋ ਚੁੱਕੀ ਆ ਹੁਣ ਤੁਹਾਨੂੰ ਦਿਖਾਉਣਾ ਸਾਰਾ ਕੁਝ ਕਸਿਆ ਗਿਆ ਦੇਖੋ ਜਮਾਂ ਸਿੰਪਲ ਲਵਾਈ ਆਪਾਂ ਕਿਉਂਕਿ ਹਜੇ ਡਾਊਨ ਸੀਲਿੰਗ ਦਾ ਆਪਾਂ ਬਾਅਦ 'ਚੋਂ ਕਰਾਂਗੇ ਹਜੇ ਨਹੀਂ ਕਰਦੇ ਹੈਗੇ ਪਹਿਲਾਂ ਸਿਸਟਮ ਦਾ ਕੰਮ ਸ਼ੁਰੂ ਕਰਾਂਗੇ ਆ ਪੱਤੀਆਂ ਰੱਖਤੀਆਂ ਆਪਾਂ ਅਤੇ ਬਸ ਚੱਲਦੇ ਹਾਂਗੇ ਹੌਲੀ ਹੌਲੀ ਪੱਤੀਆਂ ਡਿੱਕਾ ਲਾਉਣਗੀਆਂ ਥੋੜ੍ਹਾ ਥੋੜ੍ਹਾ ਪਿੱਛੇ ਨੂੰ ਕਰਦੀ ਇਹਨਾਂ ਨੂੰ ਚਲੋ ਫਿਰ ਹੁਣ ਖਿੱਚਦੇ ਕਰਾਂ ਟਰੈਕਟਰ ਅਤੇ ਇੱਕ ਬਾਈ ਸਬਸਕ੍ਰਾਈਬਰ ਆਪਣਾ ਜਾਣੀ ਕਿ ਪਿੰਡ ਵਿੱਚ ਲੰਘਿਆ ਜਾਂਦਾ ਸੀਗਾ ਕਹਿੰਦੇ ਖੜ੍ਹ ਜਾਓ ਮਾੜਾ ਜਿਹਾ ਕਹਿੰਦੇ ਸਾਡੇ ਜਵਾਕ ਜੇ ਤੁਹਾਡੀ ਬਾਹਲੀ ਵੀਡੀਓ ਦੇਖਦੇ ਹੁੰਦੇ ਕਹਿੰਦੇ ਮਿਲਣਾ ਗਾ ਉਹਨਾਂ ਨੇ ਅਤੇ ਉਹ ਲੈ ਕੇ ਆਉਂਦੇ ਹੈਗੇ ਫਿਰ ਉਹ ਮਿਲਾਉਂਦੇ ਆ ਤੁਹਾਨੂੰ ਵੀ ਆਹ ਜੀ ਆਪਣਾ ਛੋਟਾ ਜਿਹਾ ਸਬਸਕ੍ਰਾਈਬਰ ਹਾਂਜੀ ਕਿਵੇਂ ਹੋ ਹੈਲੋ ਕਰੋ ਪੁੱਤ ਕੁਛ ਤਾਂ ਬੋਲੋ ਬੋਲੋ ਕੈਮਰਾ ਪੂਰਾ ਥੋੜ੍ਹਾ ਜਿਹਾ ਸ਼ਾਈ ਕਰਦੇ ਹੈਗੇ ਅਤੇ ਬਾਕੀ ਹੁਣ ਆਪਾਂ ਬਸ ਚੱਲਦੇ ਹਾਂਗੇ ਬਾਈ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਅਤੇ ਬਾਕੀ ਮਿਲਦੇ ਤੁਹਾਨੂੰ ਘਰੇ ਚੱਲ ਕੇ ਹੁੱਡ ਤਾਂ ਤੁਸੀਂ ਦੇਖ ਹੀ ਲਈ ਜਿਹੜੀ ਆਪਾਂ ਕਸਾਈ ਆ ਗਈ ਘਰੇ ਅੰਦਰ ਕਰ ਲਈਏ ਅਤੇ ਹੁੱਡ ਦੇਖੋ ਜੀ ਬਾਕੀ ਅੰਦਰ ਕਰਕੇ ਦਿਖਾਉਣੇ ਆ ਅਤੇ ਹੁਣ ਮੈਂ ਜੀ ਜਿਹੜੀ ਆਪਣੀ ਆਹ ਵਾਲੀ ਹੁੱਡ ਆ ਨਾ ਇਹ 'ਚੋਂ ਮਾਊਸ ਲਾਈਟਾਂ ਖੋਲ੍ਹਣ ਲੱਗਿਆਂਗਾ ਅਤੇ ਬਾਕੀ ਖੋਲ੍ਹਦੇ ਹਾਂ 'ਚ ਮਾਊਸ ਲਾਈਟਾਂ ਰੁਕ ਹੈ ਨਾ ਇਹਨੂੰ ਇੱਦਾਂ ਰੱਖ ਲੈਂਦੇ ਹਾਂ ਆਹ ਦੇਖੋ ਤੁਸੀਂ ਆਹ ਚੱਕੋ ਇਹ ਨਾ ਪੇਂਟ ਮਾਰਨਾ ਪਊ ਥੋੜ੍ਹਾ ਜਿਹਾ ਉਹ ਆਪਣੇ ਕੋਲ ਪਿਆ ਗਾ ਉਹ ਪਿਆ ਗਾ ਉੱਥੇ ਉਹ ਮਾਰ ਦਾਂਗੇ ਜਦੋਂ ਬਾਈ ਨੇ ਜਿਹੜੀ ਨੇ ਵੀ ਲੈਣੀ ਹੋਊਗੀ ਨਾ ਪੇਂਟ ਮਾਰ ਕੇ ਦੇ ਦਾਂਗੇ ਆਪਾਂ ਕੋਈ ਚੱਕਰ ਨਹੀਂ ਅਤੇ ਆਹ ਗਲੀਆਂ ਮੈਨੂੰ ਬੰਦ ਕਰਨੀਆਂ ਪੈਣਗੀਆਂ ਬਸ ਹੈਗੀਆਂ ਤਾਂ ਥੋੜ੍ਹੀ ਥੋੜ੍ਹੀਆਂ ਹੀ ਨੇ ਕਿਉਂਕਿ ਆਹ ਪੇਜ ਹੀ ਲੱਗੇ ਹੋਏ ਆ ਮੈਂ ਸਾਰੀਆਂ ਖੋਲ੍ਹ ਲੈਣਾਗਾ ਇਹ ਅਤੇ ਇਹਦੀ ਮਤਲਬ ਆਪਾਂ ਨੂੰ ਦੇਖ ਸੋ ਤੁਸੀਂ ਇਹ 5 ਲਾਈਟਾਂ ਨੇ ਇਹਦੇ 'ਤੇ ਲੱਗਣਗੀਆਂ ਇਹ ਹੁਣ ਨਵੀਂ ਹੁੱਡ 'ਤੇ ਕਰੋ ਚੈੱਕ ਅਤੇ ਜਿਹੜੀ ਇਹਦੀ ਵਾਇਰਿੰਗ ਵੂਰਿੰਗ ਹੋਊਗੀ ਹੈ ਨਾ ਉੱਪਰ ਹੀ ਕਰ ਦੇਣੀ ਹੈਗੀ ਇੱਕ ਗਲੀ ਕੱਢਣੀ ਆਪਾਂ ਬਸ ਥੱਲੇ ਨੂੰ ਉਹਦੇ ਨਾਲ ਨਾਲ ਇਹਦੇ ਆਪਾਂ ਤਾਰ ਪਾ ਦੇਣੀ ਆ ਉਹਦੇ ਨਾਲ ਆਪਣੀਆਂ ਲਾਈਟਾਂ ਚੱਲਦੀਆਂ ਹੋ ਜਾਣਗੀਆਂ ਆ ਗਿਆ ਜੀ ਆਪਣਾ ਹਥਿਆਰ ਅਤੇ ਇਹ ਆਪਾਂ ਹੁਣ ਜਿਹੜੇ ਸਾਰੇ ਪੇਚ ਨੇਗੇ ਇਹ ਵੈਸੇ ਇਹ 'ਚ ਪੇਚ ਹੀ ਲੱਗਦੇ ਹੁੰਦੇ ਆ ਅਤੇ ਇਹ ਸਾਰੇ ਪੇਚ ਖੋਲ੍ਹ ਲੈਂਦੇ ਆਪਾਂ ਆਪਾਂ ਸਾਰੀਆਂ ਮਾਊਸ ਲਾਈਟਾਂ ਖੋਲ੍ਹ ਲਈਆਂ ਆ ਇਹਨਾਂ ਦੇ ਥੱਲੇ ਲੱਗੇ ਸੀ ਨਾ ਅਤੇ ਬਾਕੀ ਦੇਖ ਸਕਦੇ ਤੁਸੀਂ ਹੈ ਨਾ ਇਹ ਲਾਈਟਾਂ ਨੇਗੀਆਂ ਅਤੇ ਡੱਡੀ ਛਤਰੀ ਕਿਵੇਂ ਲੱਗਦੀ ਆ ਜੀ ਵਧੀਆ ਲੱਗਦੀ ਹੈ ਨਾ ਪਹਿਲਾਂ ਉਹ ਜ਼ਿਆਦਾ ਵੱਡੀ ਸੀਗੀ ਛਤਰੀ ਥੋੜ੍ਹੀ ਜਿਹੀ ਲੁੱਕ ਵਾਈਜ਼ ਉਹ ਠੀਕ ਨਹੀਂ ਲੱਗਦੀ ਸੀਗੀ ਆਹ ਦੇਖੋ ਤੁਸੀਂ ਇਹ ਸੋਹਣੀ ਲੱਗਦੀ ਆ ਅਤੇ ਮਾਊਸ ਲਾਈਟਾਂ ਯਾਰ ਆਪਾਂ ਫਿੱਟ ਤਾਂ ਕਰ ਲਾਂਗੇ ਪਰ ਉਹਨਾਂ ਥੱਲਿਓਂ ਫਿਰ ਦਿਖੂਗੀ ਮਤਲਬ ਜਿਹੜੀ ਉਹ ਪੇਚ ਲਾਏ ਹੋਣਗੇ ਆਪਣੇ ਬਾਕੀ ਉਹ ਜਦੋਂ ਡਾਊਨ ਸੀਲਿੰਗ ਕਰਨੀ ਹੋਊ ਮੈਂ ਕਹਿੰਦਾ ਉਦੋਂ ਹੀ ਕਸ ਲਾਂਗੇ ਬਾਕੀ ਮੇਰਾ ਮੂਡ ਬਣਿਆ ਨਹੀਂ ਪਤਾ ਮੈਂ ਕੱਲ੍ਹ ਸੀ ਦੇਵਾਂ ਕਿ ਪੇਚ ਛੋਟੇ ਲਾ ਦਾਂਗੇ ਚਲੋ ਦੇਖਦੇ ਹਾਂਗੇ ਜੇ ਪੇਚ ਛੋਟੇ ਲਾ ਕੇ ਕੰਮ ਸਰਦਾ ਗਾ ਕਿਉਂਕਿ ਮਿਠਾਈ ਬਹੁਤ ਹੈ ਇਹਦੀ ਫਾਈਬਰ ਦੀ ਪੇਚ ਇਹਦੇ ਵਿੱਚ ਹੀ ਆ ਜੂਗਾ ਲਓ ਜੀ ਆਹ ਹੁਣ ਮੈਂ ਹੁੱਡ ਦੇ ਉੱਪਰ ਚੜਿਆ ਹੋਇਆ ਗਾ ਇਹਨਾਂ ਦਾ ਆਹ ਮੂਹਰਲੀ ਸਾਈਡ ਆ ਨਾ ਜੇ ਆਪਾਂ ਇੱਥੇ ਐਂ ਲਾ ਦਈਏ ਦੇਖਦੇ ਹਾਂ 2 ਮਿੰਟ
ਇੱਥੋਂ ਐਂ ਰੱਖ ਕੇ ਦੇਖਦਾ ਮੈਂ, ਇੱਕ ਉਰੇ ਪੰਜ ਨੇ ਹੈ ਨਾ, ਅਤੇ ਯਾਨੀ ਕਿ ਇੱਕ ਉਰੇ ਅਤੇ ਯਾਨੀ ਕਿ ਕਿਸੇ ਲੋਟ ਸੱਟ ਕਿਵੇਂ ਆਊ, ਹੈ ਪੰਜ ਕਿਵੇਂ ਲੱਗਣਗੀਆਂ ਦੇਖਦੇ ਹਾਂ ਬਾਕੀ ਇੱਦਾਂ ਇੱਦਾਂ ਕਰਕੇ। ਲਓ ਜੀ ਮੈਂ ਪੰਜ ਦੀ ਪੰਜਾਂ ਲਾਈਟਾਂ ਰੱਖ ਲਈਆਂ, ਅਤੇ ਹੁਣ ਤੁਹਾਨੂੰ ਮੈਂ ਨੀਚਿਓਂ ਜਾ ਕੇ ਦਿਖਾਉਂਦਾ। ਇੱਥੋਂ ਦੇਖੋ ਤੁਸੀਂ ਕੁਛ ਇੱਦਾਂ ਦਿਖਣਗੀਆਂ, ਅਤੇ ਠੀਕ ਆ, ਸੋਹਣੀਆਂ ਲੱਗਦੀਆਂ ਨੇ। ਹਾਂ ਇੱਥੇ ਹੀ ਟਾਈਟ ਕਰ ਦਿੰਦੇ ਹਾਂ, ਇੱਥੇ ਹੀ ਫਿਕਸ ਕਰ ਦਿੰਦੇ ਹਾਂ ਇਹਨਾਂ ਨੂੰ, ਅਤੇ ਜਿਹੜੀ ਵਾਇਰਿੰਗ ਦਾ ਇਹਦਾ ਕੰਮ ਹੋਊਗਾ ਉਹ ਮੈਂ ਸੁਬਾਹ ਕਰੂੰਗਾ ਯਾਰ। ਬਾਕੀ ਤੁਸੀਂ ਆਹ ਲੁੱਕ ਚੈੱਕ ਕਰੋ ਛਤਰੀ ਦੀ, ਅਤੇ ਇੱਕ ਵਾਰ ਹੁਣ ਮੈਂ ਉੱਥੇ ਬੈਗ ਲਾ ਕੇ ਥੰਬਨੇਲ ਲੈ ਲਾਂ, ਬਾਕੀ ਗੱਲਾਂ ਫਿਰ ਕਰਦੇ ਹਾਂ। ਮੈਂ ਸਾਰਾ ਕੁਝ ਚੱਕਦਾ ਹੈ, ਮਾਊਸ ਲਾਈਟ ਦੇ ਥੱਲੇ ਲੱਗਦੀਆਂ ਨੇਗੀਆਂ, ਇਹ ਨਾ ਮਤਲਬ ਵਿੱਚ ਰਬੜ ਦਾ ਕੰਮ ਕਰਦੀਆਂ ਨੇ, ਸਾਰਾ ਕੁਛ ਮੈਂ ਇਕੱਠਾ ਕਰਦਾ ਅਤੇ ਇੱਕ ਵਾਰ ਸਟਾਰਟ ਕਰਕੇ ਉੱਥੇ ਬੈਗ ਲਾਉਣਾ। ਆਓ ਜੀ ਬੈਗ ਲਾ ਲਿਆ ਪ੍ਰੋਜੈਕਟਰ, ਜੇ ਉਹ ਹੁੱਡ ਵਾਲੀਆਂ ਲਾਈਟਾਂ ਚੱਲਦੀਆਂ ਹੁੰਦੀਆਂ ਨਾ ਅੱਗ ਲੱਗ ਜਾਣੀ ਸੀ ਸੱਚੀ, ਬਾਹਲੀਆਂ ਸੋਹਣੀਆਂ ਲੱਗਦੀਆਂ। ਅਤੇ ਬਾਕੀ ਲੁੱਕ ਬਣ ਗਈ ਆ ਟਾਈਟਰ ਦੀ, ਹੌਲੀ ਹੌਲੀ ਹਰ ਇੱਕ ਚੀਜ਼ ਨਾਲ ਲੁੱਕ ਬਣਦੀ ਜਾਂਦੀ ਹੈ ਟਾਈਟਰ ਦੀ, ਹੈ ਨਾ। ਅਤੇ ਉਦੋਂ ਬਾਅਦ ਆਪਣਾ ਡੈੱਕ ਲੱਗ ਜਾਣਾ ਗਾ, ਅਤੇ ਉਦੋਂ ਬਾਅਦ ਯਾਨੀ ਕਿ ਛਤਰੀ ਹੋਰ ਉੱਚੀ ਕਰਕੇ ਆਪਾਂ ਹੋਰ ਉਹ ਕਰ ਦੇਣਾ ਗਾ, ਡਾਊਨ ਸੀਲਿੰਗ ਕਰ ਦੇਣੀ ਹੈ। ਡਾਊਨ ਸੀਲਿੰਗ 'ਚ ਵੀ ਅੱਗ ਹੀ ਲਾਉਣੀ ਆ, ਡਾਊਨ ਸੀਲਿੰਗ 'ਚ ਲਾਈਟਾਂ ਇਹੋ ਜਿਹੀਆਂ ਲਾਉਣੀਆਂ ਨੇ ਨਾ ਤੁਸੀਂ ਹੈਰਾਨ ਮੰਨ ਜਾਓਗੇ। ਅਤੇ ਬਾਕੀ ਆਹ ਹਾਰਨ ਦੀ ਲਾਈਟ ਫਿਰ ਖਰਾਬ ਹੋ ਗਈ, ਇਹ ਮੈਂ ਨਵੀਂ ਲਾ ਦੂੰਗਾ, ਮੈਂ ਬਹੁਤ ਵਾਰ ਇਹਦੇ ਨਾਲ ਪੰਗੇ ਪੁੰਗੇ ਲੈ ਲਏ, ਹੁਣ ਇਹਨੂੰ ਪਹਿਲਾਂ ਮੈਂ ਉਹੀ ਕਰਾਂ, ਇਹਨੂੰ ਲਾ ਦਾ ਹੀ ਪਹਿਲਾਂ, ਇਹ ਦੁਖੀ ਕੀਤਾ ਗਾ। ਲੈ ਹੁਣ ਚੱਲ ਪੀ ਲਾਹੇ ਤਾਂ ਚੱਲ, ਇਹਨੂੰ ਐਂ ਛੱਡ ਦਿੰਦੇ ਹਾਂ ਆਪਾਂ, ਇਹਨੂੰ ਮੈਂ ਹੁਣ ਲਾ ਕੇ ਨਾ ਨਵੀਂ ਮੈਂ ਕੱਲ੍ਹ ਨੂੰ ਲਾਊਂ, ਇਹਨੂੰ ਲਾ ਕੇ ਛੱਡ ਦੂੰਗਾ। ਅਤੇ ਬਾਕੀ ਇੱਕ ਵਾਰ ਮੈਂ ਥੰਬਨੇਲ ਲੈ ਲਾਂ, ਅਤੇ ਥੰਬਨੇਲ ਵਗੈਰਾ ਮੈਂ ਲੈ ਲਿਆ, ਅਤੇ ਬਾਕੀ ਅੱਜ ਦਾ ਵਲੌਗ ਫਿਰ ਆਪਾਂ ਉਹਦੀ ਖਤਮ ਕਰਦੇ ਹਾਂ। ਕੱਲ੍ਹ ਨੂੰ ਆਪਾਂ ਜਿਹੜੀਆਂ ਉੱਪਰ ਲਾਈਟਾਂ ਪਈਆਂ ਨੇ ਉਹ ਮੈਂ ਚੱਕ ਲਾਂ, ਮੈਂ ਕਿੱਥੇ ਤੜਕੇ ਸਟਾਰਟ ਕਰਕੇ ਉਵੇਂ ਨਾ ਭਜਾ ਦਈਏ ਹੋਰ ਟੁੱਟ ਜਾਣ ਉੱਤਰ ਕੇ, ਅਤੇ ਉਹ ਮੈਂ ਚੱਕ ਕੇ ਥੱਲੇ ਰੱਖ ਦਿੰਦਾ, ਅਤੇ ਬਾਕੀ ਕਰਦੇ ਹਾਂ ਆਪਾਂ ਕੱਲ੍ਹ ਨੂੰ ਗੱਲਬਾਤ। ਅਤੇ ਓਕੇ ਜੀ ਫਿਰ ਜਾਣ ਲੱਗੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬਹੁਤ ਜ਼ਰੂਰੀ ਆ ਯਾਰ, ਅੱਜ ਕੱਲ੍ਹ ਤੁਸੀਂ ਸਬਸਕ੍ਰਾਈਬ ਘੱਟ ਕਰਨ ਲੱਗ ਗਏ। ਅਤੇ ਬਾਕੀ ਇੰਸਟਾਗ੍ਰਾਮ 'ਤੇ ਜਾ ਕੇ ਮੈਨੂੰ ਫੋਲੋ ਕਰੋ, ਮੇਰੀ ਆਈ ਡੀ ਆ ਨੂਰ ਉੱਪਲ 3600, ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਘੈਂਟ ਘੈਂਟ ਰੀਲਾਂ। ਅਤੇ ਠੀਕ ਆ ਜੀ ਫਿਰ ਮਿਲਦੇ ਹਾਂ ਕੱਲ੍ਹ ਨੂੰ, ਬਾਏ।